हेलो दोस्तों, मैं डॉक्टर विक्रम शर्मा, कंसल्टेंट आर्थ्रोस्कोपिक सर्जन ਅਤੇ ਸਪੋਰਟਸ ਮੈਡੀਸਨ ਸਪੈਸ਼ਲਿਸਟ ਫੋਰਟਿਸ ਐਸਕਾਰਟਸ ਹਸਪੀਟਲ ਜੈਪੁਰ ਹਾਂ। ਸੋ ਦੋਸਤੋ, ਇਸ ਵੀਡੀਓ ਵਿੱਚ ਅਸੀਂ ਕੁਝ ਦਿਲਚਸਪ ਵਿਸ਼ਿਆਂ ਬਾਰੇ ਗੱਲ ਕਰਨ ਜਾ ਰਹੇ ਹਾਂ। ਕਈ ਵਾਰ ਜਦੋਂ ਮਰੀਜ਼ ਸਾਡੀ ਓਪੀਡੀ ਵਿੱਚ ਆਉਂਦੇ ਹਨ ਅਤੇ ਹਿਸਟਰੀ ਲੈਣ ਦੌਰਾਨ ਇਹ ਲਗਭਗ ਪੁਸ਼ਟੀ ਕੀਤੀ ਗਈ ਹੈ ਕਿ ਉਹਨਾਂ ਦੇ ਨੀ ਵਿੱਚ ਇੱਕ ਆਂਤੀਰੀਅਰ ਕ੍ਰੂਸ਼ੀਏਟ ਲਿਗਮੈਂਟ ਅਥਰੂ ਹੈ। ਇਸ ਲਈ ਅਕਸਰ ਸਾਡੇ ਤੋਂ ਇਹ ਸਵਾਲ ਪੁੱਛਿਆ ਜਾਂਦਾ ਹੈ ਕਿ ਹਿਸਟਰੀ ਵਿੱਚ ਕਿਹੜੀਆਂ ਚੀਜ਼ਾਂ ਹਨ ਜੋ ACL ਟੀਅਰ ਦੇ ਡਾਇਗਨੋਸਿਸ ਦੀ ਪੁਸ਼ਟੀ ਕਰ ਸਕਦੀਆਂ ਹਨ। ਇਸ ਵੀਡੀਓ ਦਾ ਉਦੇਸ਼ ਇਹ ਹੈ ਕਿ ਤੁਸੀਂ ACL ਦੀਆਂ ਇੰਜਰੀਜ਼ ਦਾ ਸਵੈ ਨਿਦਾਨ ਅਤੇ ਸਮਝ ਸਕਦੇ ਹੋ, ਅਤੇ ਮੈਂ ਤੁਹਾਡੇ ਨਾਲ ਇੱਕੋ ਇਰਾਦੇ ਨਾਲ ਇਹ ਨੁਕਤੇ ਸਾਂਝੇ ਕਰਨਾ ਚਾਹੁੰਦਾ ਹਾਂ। ਇਸ ਲਈ ਸਭ ਤੋਂ ਪਹਿਲਾਂ, ਜਦੋਂ ਅਸੀਂ ਪਿਛਲੇ ਵੀਡੀਓ ਵਿੱਚ ACL ਸੱਟ ਬਾਰੇ ਗੱਲ ਕੀਤੀ ਸੀ, ਸਾਨੂੰ ਪਤਾ ਸੀ ਕਿ ਆਂਤੀਰੀਅਰ ਕ੍ਰੂਸ਼ੀਏਟ ਲਿਗਮੈਂਟ ਅਥਰੂ ਲਈ ਸਭ ਤੋਂ ਆਮ ਵਿਧੀ ਮਰੋੜ ਰਹੀ ਹੈ, ਜਿਸ ਦਾ ਮਤਲਬ ਹੈ ਜਦੋਂ ਤੁਹਾਡੀ ਲੱਤ ਸਿੱਧੀ ਹੈ ਅਤੇ ਤੁਹਾਡਾ ਸਰੀਰ ਇਸ ਤਰ੍ਹਾਂ ਹਿਲ ਰਿਹਾ ਹੈ। ਫਿਰ ਨੀ ਵਿੱਚ ਇਸ ਬਸੰਤ ਜਾਂ ਲਚਕੀਲੇ ਲਿਗਮੈਂਟ ਆਪਣੀ ਸੀਮਾ ਤੋਂ ਵੱਧ ਖਿੱਚਣ ਕਾਰਨ ਟੁੱਟ ਜਾਂਦਾ ਹੈ, ਜਾਂ ਕਈ ਵਾਰ ਹਾਈਪਰ ਐਕਸਟੈਂਸ਼ਨ, ਜਿਸ ਦਾ ਮਤਲਬ ਹੈ ਕਿ ਇਹ ਲੱਤ ਬੈਕਵਰਡਸ ਜਾਂਦੀ ਹੈ। ਇਹ ਸਾਰੀਆਂ ਕੰਡੀਸ਼ਨਸ ACL ਦੀ ਸੱਟ ਦਾ ਕਾਰਨ ਬਣ ਸਕਦੀਆਂ ਹਨ। ਇਸ ਲਈ ਪਹਿਲਾ ਸੁਰਾਗ ਹਮੇਸ਼ਾ ਸੱਟ ਦੀ ਵਿਧੀ ਆਂਦਹਾਸ਼ ਉਮਤਾਲਿਕ ਧਿਆਨ ਕੇਂਦਰਤ ਕਰੋ। ਜੇਕਰ ਤੁਸੀਂ ਪ੍ਰੈਕਟਿਸ ਕਰ ਰਹੇ ਡਾਕਟਰ ਜਾਂ ਫਿਜ਼ੀਓਥੈਰੇਪਿਸਟ ਹੋ, ਜਾਂ ਜੇਕਰ ਤੁਸੀਂ ਇੱਕ ਖੇਡ ਕੋਚ ਹੋ, ਜਾਂ ਜੇਕਰ ਤੁਸੀਂ ਇੱਕ ਐਥਲੀਟ ਹੋ, ਫਿਰ ਤੁਸੀਂ ਸਮਝ ਸਕਦੇ ਹੋ ਕਿ ਜਦੋਂ ਵੀ ਸੱਟ ਦੀ ਸਮਾਨ ਵਿਧੀ ਅਕਰਸ, ਤਦ ਆਂਤੀਰੀਅਰ ਕ੍ਰੂਸ਼ੀਏਟ ਲਿਗਮੈਂਟ ਸੱਟ ਦੀ ਸੰਭਾਵਨਾ ਬਹੁਤ ਜ਼ਿਆਦਾ ਹੈ। ਇਹ ਖੇਡ ਦੇ ਦੌਰਾਨ ਵੀ ਹੋ ਸਕਦਾ ਹੈ, ਜਾਂ ਇਹ ਦੋ ਪਹੀਆ ਵਾਹਨ ਦੁਰਘਟਨਾ ਵਿੱਚ ਜਾਂ ਹੋਰ ਰੋਜ਼ਾਨਾ ਦੀਆਂ ਗਤੀਵਿਧੀਆਂ ਦੌਰਾਨ ਹੋ ਸਕਦਾ ਹੈ, ਜਿਸ ਨਾਲ ACL ਸੱਟ ਲੱਗ ਸਕਦੀ ਹੈ। ਇਸ ਲਈ ਪਹਿਲਾ ਸੁਰਾਗ ਹਮੇਸ਼ਾ ਸੱਟ ਦੀ ਵਿਧੀ ਆਂਦਹਾਸ਼ ਉਮਤਾਲਿਕ ਧਿਆਨ ਕੇਂਦਰਤ ਕਰੋ। ਦੂਜਾ ਸੁਰਾਗ, ਜਦੋਂ ਮਰੋੜਨ ਵਾਲੀ ਸੱਟ ਦੇ 2-3 ਘੰਟਿਆਂ ਬਾਅਦ ਬਹੁਤ ਜ਼ਿਆਦਾ ਸੋਜ ਹੁੰਦੀ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਸ ਸਥਿਤੀ ਨੂੰ ਹੀਮੋਥਰੋਸਿਸ ਕਿਹਾ ਜਾਂਦਾ ਹੈ, ਭਾਵ ਜੋੜਾਂ ਦੇ ਅੰਦਰ ਖੂਨ। ਜਦੋਂ ਵੀ ਮਰੋੜ ਦੀ ਸੱਟ ਲੱਗਦੀ ਹੈ, ਜੋੜਾਂ ਵਿੱਚ ਖੂਨ ਨਿਕਲਦਾ ਹੈ। ਜੋੜ ਇੱਕ ਬੰਦ ਢਾਂਚਾ ਹੈ, ਇਸ ਲਈ ਖੂਨ ਦੇ ਬਾਹਰ ਜਾਣ ਲਈ ਕੋਈ ਥਾਂ ਨਹੀਂ ਹੈ। ਤਾਂ ਨਤੀਜਾ ਕੀ ਹੋਵੇਗਾ? ਜੋੜਾਂ ਆਂਦਹਾਸ਼ ਉਮਤਾਲਿਕ ਵੱਡੀ ਸੋਜ ਹੋ ਸਕਦੀ ਹੈ। ਇਸ ਲਈ ਪਹਿਲਾ ਸੁਰਾਗ ਜੇ ਇਸ ਦੀ ਮਰੋੜਨ ਵਾਲੀ ਸੱਟ ਹੈ। ਦੂਜਾ ਸੁਰਾਗ, ਜੇਕਰ ਸੱਟ ਲੱਗਣ ਦੇ 1-2 ਘੰਟੇ ਬਾਅਦ ਬਹੁਤ ਜ਼ਿਆਦਾ ਸੋਜ ਹੁੰਦੀ ਹੈ, ਫਿਰ ਤੁਸੀਂ ਇਹ ਮੰਨ ਸਕਦੇ ਹੋ ਕਿ 50-60% ਮਾਮਲਿਆਂ ਵਿੱਚ ਉਹਨਾਂ ਨੂੰ ਆਂਤੀਰੀਅਰ ਕ੍ਰੂਸ਼ੀਏਟ ਲਿਗਮੈਂਟ ਸੱਟ ਲੱਗੀ ਹੈ। ਮੈਨੂੰ ਉਮੀਦ ਹੈ ਕਿ ਤੁਸੀਂ ਇਹ ਦੋ ਸੁਰਾਗ ਸਮਝ ਗਏ ਹੋਵੋਗੇ। ਤੀਜਾ ਅਤੇ ਬਹੁਤ ਮਹੱਤਵਪੂਰਨ ਸੁਰਾਗ, ਹਿਸਟਰੀ ਵਿੱਚ ਇਹ ਅਕਸਰ ਸੁਣਿਆ ਜਾਂਦਾ ਹੈ। ਇੱਕ ਵਿਅਕਤੀ ਜਿਸ ਨੂੰ ਲਿਗਮੈਂਟ ਦੀ ਸੱਟ ਲੱਗੀ ਹੈ, ਆਮ ਤੌਰ ਆਂਦਹਾਸ਼ ਉਮਤਾਲਿਕ ਦੋ ਪਹੀਆ ਵਾਹਨ ਦੁਰਘਟਨਾ ਦੌਰਾਨ ਡਿੱਗਣ ਤੋਂ ਬਾਅਦ ਜਦੋਂ ਉਹ ਉੱਠਣ ਦੀ ਕੋਸ਼ਿਸ਼ ਕਰਦਾ ਹੈ, ਫਿਰ ਤੁਰੰਤ ਉਸ ਨੂੰ ਮੁੜ ਸੱਟ ਲੱਗ ਜਾਂਦੀ ਹੈ। ਆਮ ਭਾਸ਼ਾ ਵਿੱਚ ਉਹ ਕਹਿੰਦੇ ਹਨ ਕਿ ਜਦੋਂ ਅਸੀਂ ਖੜੇ ਹੋਣ ਦੀ ਕੋਸ਼ਿਸ਼ ਕੀਤੀ, ਤਾਂ ਉਹ ਜੋੜ ਦੇ ਅੰਦਰ ਕੁਝ ਝਟਕੇ ਜਾਂ ਫਟਣ ਦੀ ਭਾਵਨਾ ਮਹਿਸੂਸ ਕਰ ਸਕਦੇ ਸਨ। ਇਸ ਲਈ ਆਪਣੇ ਹਿਸਟਰੀ ਦੌਰਾਨ ਉਹ ਅਕਸਰ ਕਹਿੰਦੇ ਹਨ ਕਿ ਸੱਟ ਲੱਗਣ ਤੋਂ ਬਾਅਦ ਜਦੋਂ ਉਹ ਡਿੱਗ ਪਏ ਅਤੇ ਖੜੇ ਹੋਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਮਹਿਸੂਸ ਕੀਤਾ ਕਿ ਉਹਨਾਂ ਦਾ ਨੀ ਬਾਹਰ ਆ ਜਾਵੇਗਾ, ਜਾਂ ਉਹ ਹੇਠਾਂ ਡਿੱਗਣ ਤੋਂ ਡਰਦੇ ਹਨ, ਜਾਂ ਉਹ ਦੁਬਾਰਾ ਡਿੱਗ ਸਕਦੇ ਹਨ। ਸੋ ਦੋਸਤੋ, ਜੇਕਰ ਤੁਹਾਨੂੰ ਸੱਟ ਲੱਗਣ ਤੋਂ ਤੁਰੰਤ ਬਾਅਦ ਅਜਿਹਾ ਹਿਸਟਰੀ ਮਿਲਦਾ ਹੈ, ਫਿਰ ਇਹ ਆਂਤੀਰੀਅਰ ਕ੍ਰੂਸ਼ੀਏਟ ਲਿਗਮੈਂਟ ਸੱਟ ਦੀ ਲਗਭਗ ਪੁਸ਼ਟੀ ਕਰਦਾ ਹੈ। ਇਸ ਦਾ ਕਾਰਨ ਕੀ ਹੈ? ਜੋੜ ਦੇ ਸਥਿਰ ਹੋਣ ਦਾ ਮੁੱਖ ਕਾਰਨ ਆਂਤੀਰੀਅਰ ਕ੍ਰੂਸ਼ੀਏਟ ਲਿਗਮੈਂਟ ਹੈ।
ਜੇ ਕੋਈ ਮਰੋੜਨ ਵਾਲੀ ਸੱਟ ਹੈ ਤਾਂ ਆਂਤਰੀਅ ਕ੍ਰੂਸ਼ੀਏਟ ਲਿਗਮੈਂਟ ਟੁੱਟ ਜਾਂਦਾ ਹੈ ਅਤੇ ਜਦੋਂ ਕੋਈ ਵਿਅਕਤੀ ਦੁਬਾਰਾ ਉੱਠਣ ਦੀ ਕੋਸ਼ਿਸ਼ ਕਰਦਾ ਹੈ ਉਸ ਟਾਈਮ ਤੱਕ ਉਹਨਾਂ ਦੇ ਬ੍ਰੇਨ ਇਹ ਨਹੀਂ ਪਤਾ ਹੁੰਦਾ ਕਿ ਉਹਨਾਂ ਦੇ ਨੀ ਲਿਗਮੈਂਟ ਟੁੱਟ ਗਈ ਹੈ। ਇਸ ਲਈ ਉਹ ਉਸੇ ਤਰ੍ਹਾਂ ਖੜੇ ਹੋਣ ਦੀ ਕੋਸ਼ਿਸ਼ ਕਰਦੇ ਹਨ ਜਿਵੇਂ ਕਿ ਇਹ ਆਮ ਹੈ। ਭਾਵ ਉਹ ਸੱਟ ਤੋਂ ਪਹਿਲਾਂ ਵਾਂਗ ਹੀ ਖੜੇ ਹੋਣ ਦੀ ਕੋਸ਼ਿਸ਼ ਕਰਦੇ ਹਨ, ਪਰ ਕਿਉਂਕਿ ਨੀ ਵਿੱਚ ਕੋਈ ਲਿਗਮੈਂਟ ਨਹੀਂ ਹੈ ਫਿਰ ਉਹ ਇਨਸਟੈਬਿਲਿਟੀ ਮਹਿਸੂਸ ਕਰਦੇ ਹਨ। ਉਹ ਮਹਿਸੂਸ ਕਰਦੇ ਹਨ ਕਿ ਉਹ ਹੇਠਾਂ ਡਿੱਗ ਜਾਣਗੇ ਜਾਂ ਨੀ ਬਾਹਰ ਆ ਜਾਵੇਗਾ। ਆਮ ਭਾਸ਼ਾ ਵਿੱਚ ਉਹ ਕਹਿੰਦੇ ਹਨ ਕਿ ਉਹਨਾਂ ਨੂੰ ਲੱਗਦਾ ਹੈ ਕਿ ਨੀ ਸਥਿਰ ਨਹੀਂ ਹੈ। ਇਸ ਲਈ ਜੇਕਰ ਇਹ ਬਿੰਦੂ ਹਿਸਟਰੀ ਵਿੱਚ ਦੱਸਿਆ ਗਿਆ ਹੈ, ਮਰੋੜਨ ਦੀ ਵਿਧੀ ਦੇ ਨਾਲ 2-3 ਘੰਟਿਆਂ ਬਾਅਦ ਸੋਜ ਦੀ ਮੌਜੂਦਗੀ 3 ਸੁਰਾਗ ਦੇ ਨਾਲ ਜਿਵੇਂ ਦੱਸਿਆ ਗਿਆ ਹੈ, ਫਿਰ ਇਹ ਲਗਭਗ ਹਮੇਸ਼ਾ ਹੀ ਆਂਤਰੀਅ ਕ੍ਰੂਸ਼ੀਏਟ ਲਿਗਮੈਂਟ ਸੱਟ ਦੀ ਪੁਸ਼ਟੀ ਕਰਦਾ ਹੈ। ਅੱਗੇ ਕੀ ਹੁੰਦਾ ਹੈ? ਸ਼ੁਰੂ ਵਿੱਚ ਤੁਸੀਂ ਹੇਠਾਂ ਡਿੱਗਣ ਤੋਂ ਡਰਦੇ ਹੋ, ਪਰ ਹੌਲੀ-ਹੌਲੀ ਤੁਸੀਂ ਆਪਣੇ ਸਰੀਰ ਨੂੰ ਅਪਣਾਉਂਦੇ ਹੋ। ਭਾਵ ਤੁਸੀਂ ਉਸ ਲੱਤ ਆਂਦਹਾਸ਼ 39 ਘੱਟ ਵੇਟ ਪਾਓਗੇ ਜਾਂ ਤੁਸੀਂ ਪੱਟ ਦੀ ਮਾਸਪੇਸ਼ੀ ਅਤੇ ਲੱਤ ਦੀ ਮਾਸਪੇਸ਼ੀ ਆਂਦਹਾਸ਼ 39 ਧਿਆਨ ਕੇਂਦਰਿਤ ਕਰੋਗੇ। ਭਾਵ ਤੁਸੀਂ ਆਪਣਾ ਧਿਆਨ ਇਸ ਨੀ ਆਂਦਹਾਸ਼ 39 ਤੇ ਰੱਖੋਗੇ। ਇਸ ਲਈ ਦੋਸਤੋ ਧਿਆਨ ਵਿੱਚ ਰੱਖੋ ਕਿ ਇਹ ACL ਸੱਟ ਤੋਂ ਰਿਕਵਰੀ ਨਹੀਂ ਹੈ, ਇਹ ਇੱਕ ਸਾਵਧਾਨ ਸੈਰ ਹੈ। ਇਸ ਲਈ ਚੌਥੀ ਚੀਜ਼ ਜੋ ਅਸੀਂ ਆਪਣੇ ਮਰੀਜ਼ਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਅਸੀਂ ਉਹਨਾਂ ਨੂੰ ਸਿੱਧੇ ਪੁੱਛਦੇ ਹਾਂ ਕਿ ਤੁਹਾਡੇ ਕੋਲ ਇੱਕ ਆਮ ਨੀ ਅਤੇ ਇੱਕ ਬਿਮਾਰ ਨੀ, ਕੀ ਤੁਸੀਂ ਦੋਵਾਂ ਵਿੱਚ ਕੋਈ ਅੰਤਰ ਮਹਿਸੂਸ ਕਰਦੇ ਹੋ? ਜ਼ਿਆਦਾਤਰ ਜਵਾਬ ਹਾਂ ਹੈ। ਦੂਜੀ ਗੱਲ ਕਿ ਤੁਸੀਂ ਆਪਣੀ ਲਾਈਫਸਟਾਈਲ ਬਦਲਿਆ ਹੈ। ਇਹ ਹੈ ਜਦੋਂ ਤੁਸੀਂ ਇੱਕ ਉੱਚੀ ਸਤਹ ਆਂਦਹਾਸ਼ 39 ਚੱਲਦੇ ਹੋ ਕਿ ਤੁਹਾਨੂੰ ਬਹੁਤ ਧਿਆਨ ਨਾਲ ਤੁਰਨਾ ਪੈਂਦਾ ਹੈ, ਜਾਂ ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਕਿ ਤੁਹਾਨੂੰ ਦੁਬਾਰਾ ਸੱਟ ਲੱਗਣ ਦਾ ਫਿਅਰ ਮਹਿਸੂਸ ਹੁੰਦਾ ਹੈ ਕਿ ਤੁਸੀਂ ਇਨਸਟੈਬਿਲਿਟੀ ਦੇ ਕਾਰਨ ਦੁਬਾਰਾ ਡਿੱਗ ਗਏ ਹੋ ਤੁਹਾਡੀ ਪਹਿਲੀ ਸੱਟ ਤੋਂ ਬਾਅਦ? ਜਵਾਬ ਹਾਂ ਹੈ। ਸੋ ਦੋਸਤੋ ਇਸ ਤਰੀਕੇ ਨਾਲ ਜੇਕਰ ਅਸੀਂ ਇਹਨਾਂ ਸਾਰੇ ਸੁਰਾਗ ਦੀ ਪਾਲਣਾ ਕਰੀਏ ਫਿਰ ਬਿਨਾਂ ਕਿਸੇ ਜਾਂਚ ਦੇ, ਹਾਲਾਂਕਿ ਜਾਂਚ ਦੀ ਜ਼ਰੂਰਤ ਹੈ ਅਤੇ ਸਰਜਰੀ ਲਈ ਅੱਗੇ ਵਧਣ ਤੋਂ ਪਹਿਲਾਂ ਹਮੇਸ਼ਾ ਲੋੜ ਹੁੰਦੀ ਹੈ, ਜਾਂ ਡਾਇਗਨੋਸਿਸ ਪੁਸ਼ਟੀ ਕਰਨ ਤੋਂ ਪਹਿਲਾਂ MRI ਦੀ ਲੋੜ ਹੈ, ਪਰ ਫਿਰ ਵੀ ਇਹ ਕੁਝ ਸੁਰਾਗ ਹਨ। ਜੇਕਰ ਅਸੀਂ ਉਹਨਾਂ ਦੀ ਪਾਲਣਾ ਕਰਦੇ ਹਾਂ ਫਿਰ ਅਸੀਂ ਇਸ ਦੀ ਪੁਸ਼ਟੀ ਕਰ ਸਕਦੇ ਹਾਂ ਉਸ ਵਿਅਕਤੀ ਨੂੰ ਆਂਤਰੀਅ ਕ੍ਰੂਸ਼ੀਏਟ ਲਿਗਮੈਂਟ ਸੱਟ ਲੱਗੀ ਹੈ। ਗੰਭੀਰ ਮਾਮਲਿਆਂ ਵਿੱਚ, ਮਤਲਬ ਪੁਰਾਣੇ ਕੇਸ ਜਦੋਂ ਸੱਟ ਤੋਂ ਬਾਅਦ ਸਾਲ ਬੀਤ ਗਏ ਹਨ ਅਤੇ ACL ਦਾ ਟ੍ਰੀਟਮੈਂਟ ਨਹੀਂ ਕੀਤਾ ਜਾਂਦਾ ਹੈ, ਇਸ ਲਈ ਅਸੀਂ ਦੇਖਦੇ ਹਾਂ ਕਿ ਪ੍ਰਭਾਵਿਤ ਪੱਟ ਦੂਜੇ ਪੱਟ ਤੋਂ ਪਤਲਾ ਹੋਣਾ ਸ਼ੁਰੂ ਹੋ ਗਿਆ ਹੈ। ਕੀ ਕਾਰਨ ਹੈ? ਕਿਉਂਕਿ ਉਸ ਲੱਤ ਦੀ ਵਰਤੋਂ ਘਟ ਰਹੀ ਹੈ, ਇਸ ਲਈ ਇਹ ਹੌਲੀ-ਹੌਲੀ ਵਰਤੋਂ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ। ਦੁਰਵਰਤੋਂ ਦਾ ਮਤਲਬ ਹੈ ਜਦੋਂ ਵੀ ਅਸੀਂ ਕਿਸੇ ਚੀਜ਼ ਦੀ ਵਰਤੋਂ ਘਟਾਉਂਦੇ ਹਾਂ ਫਿਰ ਇਹ ਹੌਲੀ-ਹੌਲੀ ਕਮਜ਼ੋਰ ਹੋ ਜਾਂਦਾ ਹੈ। ਇਸ ਲਈ ਦੁਰਵਰਤੋਂ ਕਾਰਨ ਇਹ ਪਤਲਾ ਵੀ ਹੋ ਸਕਦਾ ਹੈ। ਤਾਂ ਦੋਸਤੋ ਇਸ ਤਰੀਕੇ ਨਾਲ ਇਸ ਵੀਡੀਓ ਵਿੱਚ ਹੁਣ ਤੱਕ ਅਸੀਂ ਇਹ ਸਮਝ ਚੁੱਕੇ ਹਾਂ। ਪਹਿਲਾ ਸੁਰਾਗ ਸੱਟ ਦੀ ਵਿਧੀ ਹੈ, ਮਰੋੜਨਾ, ਜੇਕਰ ਇਹ ਪੁਸ਼ਟੀ ਕੀਤੀ ਜਾਂਦੀ ਹੈ। ਦੂਜਾ ਸੋਜ ਹੈ। 2 ਘੰਟੇ ਬਾਅਦ ਨੀ ਵਿੱਚ ਬਹੁਤ ਸੋਜ ਹੁੰਦੀ ਹੈ ਜਿਸ ਨੂੰ ਹੀਮੋਥਰੋਸਿਸ ਕਿਹਾ ਜਾਂਦਾ ਹੈ। ਤੀਜਾ ਸੁਰਾਗ ਮੁੜ ਸੱਟ ਹੈ ਜਾਂ ਇਨਸਟੈਬਿਲਿਟੀ ਦੀ ਭਾਵਨਾ। ਦੁਬਾਰਾ ਉਹ ਮਹਿਸੂਸ ਕਰਦੇ ਹਨ ਕਿ ਉਹ ਦੁਬਾਰਾ ਡਿੱਗਣਗੇ ਅਤੇ ਨੀ ਬਾਹਰ ਆ ਜਾਵੇਗਾ। ਚੌਥਾ ਸੁਰਾਗ ਲਗਾਤਾਰ ਗਤੀਵਿਧੀ ਦੇ ਦੌਰਾਨ ਉਹਨਾਂ ਨੂੰ ਸਾਵਧਾਨੀ ਨਾਲ ਸੈਰ ਕਰਨੀ ਪੈਂਦੀ ਹੈ। ਉਹਨਾਂ ਨੂੰ ਨੀ ਦੀ ਦੇਖਭਾਲ ਕਰਨੀ ਪੈਂਦੀ ਹੈ। ਜੇਕਰ ਕੋਈ ਇਨਸਟੈਬਿਲਿਟੀ ਭਾਵਨਾ ਹੈ, ਅਸਮਾਨ ਸਤਹਾਂ ਆਂਦਹਾਸ਼ 39 ਤੁਰਦੇ ਜਾਂ ਦੌੜਦੇ ਸਮੇਂ। ਅਤੇ ਆਖਰੀ ਸੁਰਾਗ
ਗੰਭੀਰ ਮਾਮਲਿਆਂ ਵਿੱਚ ਪਟ ਦੀ ਪਤਲੀਤਾ ਅਤੇ ਕਈ ਵਾਰ ਪੁਰਾਣੇ ਮਾਮਲਿਆਂ ਵਿੱਚ ਸਾਨੂੰ ਇਸ ਵਿੱਚ ਪੇਨ ਹੋ ਸਕਦਾ ਹੈ। ਤਾਂ ਦੋਸਤੋ, ਇਸ ਤਰੀਕੇ ਨਾਲ ਅਸੀਂ ਇਹਨਾਂ ਬਿੰਦੂਆਂ ਦਾ ਧਿਆਨ ਰੱਖਦੇ ਹਾਂ। MRI ਤੋਂ ਪਹਿਲਾਂ ਵੀ ਅਸੀਂ ਪੁਸ਼ਟੀ ਕਰ ਸਕਦੇ ਹਾਂ। ਅਸੀਂ ਪ੍ਰਾਇਮਰੀ ਡਾਇਗਨੋਸਿਸ ਕਰ ਸਕਦੇ ਹਾਂ ਕਿ ਜਿਸ ਵਿਅਕਤੀ ਦੇ ਨੀ ਵਿੱਚ ਆਂਤਰੀਅਰ ਕਰੂਸ਼ੀਏਟ ਲਿਗਮੈਂਟ ਅਥਰੂ ਆਈ ਹੈ ਅਤੇ ਇਸ ਲਈ ਸਾਨੂੰ ਜਾਣਾ ਚਾਹੀਦਾ ਹੈ। ਇਹਨਾਂ ਮਾਮਲਿਆਂ ਵਿੱਚ ਹੋਰ ਟ੍ਰੀਟਮੈਂਟ ਲਈ। ਇਸ ਲਈ ਮੈਨੂੰ ਉਮੀਦ ਹੈ ਕਿ ਇਹ ਵੀਡੀਓ ਤੁਹਾਡੇ ਲਈ ਲਾਭਦਾਇਕ ਸਾਬਤ ਹੋਵੇਗਾ। ਜੇਕਰ ਤੁਹਾਨੂੰ ਅਜਿਹੇ ਸਿੰਪਟਮਸ ਮਿਲਦੇ ਹਨ, ਤੁਹਾਡੇ ਆਲੇ ਦੁਆਲੇ ਕੋਈ ਵੀ ਜਾਂ ਕਿਸੇ ਪਲੇਅਰ ਜਾਂ ਕਿਸੇ ਸਰਗਰਮ ਵਿਅਕਤੀ ਨੂੰ ਤੁਹਾਨੂੰ ACL ਸੱਟ ਬਾਰੇ ਸੋਚਣਾ ਚਾਹੀਦਾ ਹੈ ਅਤੇ MRI ਤੋਂ ਪਹਿਲਾਂ ਵੀ ਇਹਨਾਂ ਸਿੰਪਟਮਸ ਦੇ ਆਧਾਰ ਆਂਦਹਾਸ਼-ਉਮਤਾ ਤੁਸੀਂ ਨਿਦਾਨ ਕਰ ਸਕਦੇ ਹੋ। ਉਸ ਵਿਅਕਤੀ ਦਾ ਆਂਤਰੀਅਰ ਕਰੂਸ਼ੀਏਟ ਲਿਗਮੈਂਟ ਸਿਰਫ ਹਿਸਟਰੀ ਦੇ ਆਧਾਰ ਆਂਦਹਾਸ਼-ਉਮਤਾ ਭਵਿੱਖ ਵਿੱਚ ਜਦੋਂ ਤੁਸੀਂ ਡਾਕਟਰ ਕੋਲ ਜਾਂਦੇ ਹੋ, ਉਹ ਕੁਝ ਕਲੀਨਿਕਲ ਐਗਜ਼ਾਮੀਨੇਸ਼ਨਸ ਕਰ ਸਕਦੇ ਹਨ ਅਤੇ ਇਸ ਦੀ ਪੁਸ਼ਟੀ ਕਰੋ ਅਤੇ ਇਹ ਲਗਭਗ ਸਾਬਤ ਕੀਤਾ ਜਾ ਸਕਦਾ ਹੈ MRI ਦੁਆਰਾ। ਸੋ ਦੋਸਤੋ, ਇਸ ਵੀਡੀਓ ਨੂੰ ਦੇਖਣ ਲਈ ਧੰਨਵਾਦ। ਇਸ ਵਿਸ਼ੇ ਵਿੱਚ ਜੇਕਰ ਤੁਹਾਡੇ ਕੋਈ ਸਵਾਲ ਹਨ, ਤੁਸੀਂ ਕਮੈਂਟਸ ਵਿੱਚ ਪੋਸਟ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੀ WhatsApp ਹੈਲਪਲਾਈਨ ਅਤੇ ਸਾਡੇ ਨਾਲ ਆਪਣਾ MRI ਸਾਂਝਾ ਕਰੋ। 9 ਕਰੋੜ 70 ਲੱਖ 77,444 ਹੈ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।